ਆਡੀਓ ਪੁਸਤਕਾਂ ਦੀ ਲੜੀ ਦੇ ਵਿੱਚ ਸਭ ਤੋਂ ਪਹਿਲੀ ਪੁਸਤਕ ਪਿੰਜਰ, ਪੰਜਾਬ ਦੀ ਉਹ ਲੇਖਿਕਾ ਜਿਹਦੇ ਨਾਮ ਤੋਂ ਕੋਈ ਵਿਰਲਾ ਵਾਂਝਾ ਹੀ ਪੰਜਾਬੀ ਅਣਜਾਣ ਹੋ, ਅੰਮ੍ਰਿਤਾ ਪ੍ਰੀਤਮ। 1935 ਵਿੱਚ ਸਲੇਟੀ ਰੰਗਾ ਦਿਨ ਸੀ। ਬੋਰੀ ਦੇ ਇੱਕ ਟੋਟੇ ਨੂੰ ਪੈਰਾਂ ਹੇਠਾਂ ਲੈ ਕੇ ਭੂਰੋ ਮਟਰ ਕੱਢਦੀ ਪਈ ਸੀ। ਉਂਗਲਾਂ ਵਿੱਚ ਨੱਪੇ ਹੋਏ ਮਟਰ ਦਾ ਮੂੰਹ ਖੋਲ੍ਹ ਕੇ ਜਦੋਂ ਉਹਨੇ ਦਾਣਿਆਂ ਨੂੰ ਮੁੱਠ ਭਰ ਵਿੱਚ ਸਰਕਾਣਾ ਚਾਹਿਆ, ਇੱਕ ਚਿੱਟੀ ਸੁੰਡੀ ਉਹਦੇ ਅੰਗੂਠੇ ਨਾਲ ਲੱਗ ਗਈ। ਜਿਵੇਂ ਕਿਸੇ ਦਾ ਪੈਰ ਚਿੱਕੜ ਨਾਲ ਭਰੇ ਭਰਾਤੇ ਟੋਏ ਵਿੱਚ ਜਾ ਪਵੇ, ਭੂਰੋ ਨੂੰ ਇੱਕ ਕਰੀਚ ਆਈ। ਹੱਥ ਨੂੰ ਛੰਡ ਕੇ ਉਹਨੇ ਸੁੰਡੀ ਨੂੰ ਪਰੇ ਸੁੱਟ ਦਿੱਤਾ ਤੇ ਆਪਣੇ ਦੋਹਾਂ ਹੱਥਾਂ ਨੂੰ ਆਪਣੇ ਦੋਹਾਂ ਗੋਡਿਆਂ ਵਿੱਚ ਘੁੱਟ ਲਿਆ। ਭਰੇ ਹੋਏ ਮਟਰ, ਕੱਢੇ ਹੋਏ ਦਾਣੇ ਤੇ ਖਾਲੀ ਛਿੱਲਾਂ ਭੂਰੋ ਦੇ ਮੂੰਹ ਅੱਗੇ ਖਿਲਰੀਆਂ ਰਹੀਆਂ। ਜੋੜੇ ਹੋਏ ਗੋਡਿਆਂ ਵਿੱਚੋਂ ਹੱਥ ਕੱਢ ਕੇ ਉਹਨੇ ਆਪਣੇ ਕਲੇਜੇ ਨੂੰ ਨੱਪ ਲਿਆ। ਭੂਰੋ ਨੂੰ ਲੱਗਾ ਸਿਰ ਤੋਂ ਲੈ ਕੇ ਪੈਰਾਂ ਤੀਕਣ ਉਹਦਾ ਪਿੰਡਾ ਮਟਰਾਂ ਦੀ ਉਸ ਫਲੀ ਵਾਂਗਣ ਸੀ ਜਿਸ ਦੇ ਅੰਦਰ ਮਟਰਾਂ ਦੇ ਸੁੱਚੇ ਦਾਣਿਆਂ ਦੀ ਥਾਂ ਇੱਕ ਗਲੀਚ ਸੁੰਡੀ ਪਲਦੀ ਪਈ ਸੀ। ਭੂਰੋ ਨੂੰ ਆਪਣੇ ਸਾਰੇ ਅੰਗਾਂ ਨਾਲ ਕਰਹਿਤ ਆ ਗਈ। ਉਹਦਾ ਜੀ ਕੀਤਾ ਆਪਣੇ ਪੇਟ ਵਿੱਚ ਪਲਦੀ ਪਈ ਸੁੰਡੀ ਨੂੰ ਉਹ ਛੰਡ ਸੁੱਟੇ, ਆਪਣੇ ਪਿੰਡੇ ਨਾਲੋਂ ਝਾੜ ਦੇਵੇ, ਇਸ ਤਰ੍ਹਾਂ ਜਿਵੇਂ ਕੋਈ ਨਹੁੰਆਂ ਵਿੱਚ ਅੜਾ ਕੇ ਚੁੱਭੇ ਹੋਏ ਕੰਡੇ ਨੂੰ ਕੱਢ ਦਿੰਦਾ, ਜਿਸ ਤਰ੍ਹਾਂ ਕੋਈ ਚੰਬੜੇ ਹੋਏ ਭਖੜੇ ਨੂੰ ਲਾਹ ਸੁੱਟਦਾ, ਜਿਸ ਤਰ੍ਹਾਂ ਕੋਈ ਚਮੁੱਟੇ ਹੋਏ ਚਿੱਚੜ ਨੂੰ ਤਰੋੜ ਦਿੰਦਾ, ਜਿਸ ਤਰ੍ਹਾਂ ਕੋਈ ਲੱਗੀ ਹੋਈ ਜੋਗ ਨੂੰ ਧਰੂ ਸੁੱਟਦਾ। ਭੂਰੋ ਸਾਹਮਣੀ ਕੰਧ ਵੱਲ ਤੱਕਣ ਲੱਗ ਪਈ। ਬੀਤੇ ਹੋਏ ਦਿਨ ਇੱਕ ਇੱਕ ਕਰਕੇ ਉੱਥੋਂ ਲੰਘਦੇ ਪਏ ਸਨ। ਭੂਰੋ ਗੁਜਰਾਤ ਦੇ ਜ਼ਿਲ੍ਹੇ ਵਿੱਚ ਛੱਤੋਆਣੀ ਪਿੰਡ ਦੇ ਸ਼ਾਹਾਂ ਦੀ ਧੀ ਸੀ। ਸ਼ਾਹ ਜਿਹੜੇ ਚਿਰ ਹੋਇਆ ਸ਼ਾਹ ਨਹੀਂ ਸਨ ਰਹੇ, ਪਰ ਫੇਰ ਵੀ ਸ਼ਾਹ ਖਵਾਉਂਦੇ ਰਹੇ ਸਨ। ਦਿਨਾਂ ਦੇ ਫੇਰ ਨਾਲ ਸ਼ਾਹਾਂ ਦੇ ਉਸ ਘਰ ਦਾ ਇਹ ਹਾਲ ਹੋ ਗਿਆ ਸੀ ਕਿ ਉਹਨਾਂ ਦੇ ਦੇਗ ਬਰਿਆਂ ਤੇ ਵਲਟੂਹਿਆਂ ਵਰਗੇ ਵੱਡੇ ਵੱਡੇ ਭਾਂਡੇ ਵੀ ਵਿਕ ਗਏ ਸਨ। ਉਹ ਭਾਂਡੇ ਜਿਨ੍ਹਾਂ ਉੱਤੇ ਉਹਨਾਂ ਦੇ ਵੱਡੇ ਵਡੇਰਿਆਂ ਦੇ ਨਾਂ ਖੁਦੇ ਹੋਏ ਸਨ। ਜਿਉਂਦੀ ਜਾਗਦੀ ਇਸ ਨਮੋਸ਼ੀ ਤੋਂ ਬਚ ਕੇ ਭੂਰੋ ਦਾ ਪਿਓ ਤੇ ਚਾਚਾ ਆਪਣਾ ਪਿੰਡ ਛੱਡ ਕੇ ਸਿਆਮ ਤੁਰ ਗਏ ਸਨ। ਉੱਥੇ ਉਹਨਾਂ ਦੇ ਦਿਨ ਝੱਬਦੇ ਹੀ ਪਰਤ ਪਏ। ਭੂਰੋ ਉਦੋਂ ਭੱਜੀ ਫਿਰਦੀ ਸੀ ਤੇ ਉਹਦੀ ਮਾਂ ਦੇ ਕੁੱਛੜ ਇੱਕ ਮੁੰਡਾ ਸੀ। ਉਜੜੇ ਹੋਏ ਸ਼ਾਹਾਂ ਦਾ ਟੱਬਰ ਫਿਰ ਆਪਣੇ ਪਿੰਡ ਛੱਤੋਆਣੀ ਆਇਆ। ਭੂਰੋ ਦੇ ਪਿਓ ਨੇ ਆਪਣਾ ਗਹਿਣੇ ਪਿਆ ਹੋਇਆ ਕੋਠਾ ਛੁਡਵਾਇਆ ਤੇ ਆਪਣੇ ਵੜੇਕਿਆਂ ਦੇ ਨਾਂ ਦੀ ਲਾਜ ਰੱਖੀ। ਭਾਵੇਂ ਉਹਦੇ ਪਿਓ ਨੂੰ ਇੱਕ ਨਵਾਂ ਕੋਠਾ ਉਸਾਰਨ ਲਈ ਵੀ ਇਸ ਤੋਂ ਘੱਟ ਪੈਸੇ ਖਰਚਣੇ ਪੈਂਦੇ, ਪਰ ਉਸਨੇ ਅੰਨ੍ਹੇਵਾਹ ਲੱਗੀ ਹੋਈ ਵਿਆਜ ਦਾ ਵੀ ਕਿਆਸ ਨਾ ਕੀਤਾ ਤੇ ਇੱਕ ਵਾਰੀ ਦੰਦਾਂ ਹੇਠ ਜੀਭ ਧਰ ਕੇ ਆਪਣੇ ਵੱਡਿਆਂ ਦੀ ਰੱਖ ਵਿਖਾਈ। ਦਾਣੇ ਪੱਠੇ ਤੇ ਹੋਰ ਨਿੱਕ ਸੁੱਕ ਸਾਂਭ ਸਿੱਕਰ ਕੇ ਉਹ ਫਿਰ ਸਿਆਮ ਤੁਰ ਗਏ। ਪਰ ਹੁਣ ਉਹਨਾਂ ਦਾ ਕੋਠਾ, ਉਹਨਾਂ ਦਾ ਨਾਂ ਪਿੱਛੇ ਪਿੰਡ ਵਿੱਚ ਵਸਦਾ ਰਿਹਾ। ਉਸ ਤੋਂ ਅਗਲੀ ਵਾਰ ਜਦੋਂ ਉਹ ਆਪਣੇ ਪਿੰਡ ਪਰਤੇ, ਉਦੋਂ ਭੂਰੋ ਪੂਰਿਆਂ 14 ਵਰ੍ਹਿਆਂ ਦੀ ਸੀ। ਉਸ ਤੋਂ ਛੋਟਾ ਉਹਦਾ ਇੱਕ ਭਰਾ ਸੀ। ਉਸ ਤੋਂ ਛੋਟੀਆਂ ਉਸ ਦੀਆਂ ਉਤੋੜੀਆਂ ਦੀਆਂ 3 ਭੈਣਾਂ ਸਨ ਤੇ ਐਦਕੀ ਉਸ ਦੀ ਮਾਂ ਨੂੰ 6ਵੀਂ ਵਾਰ ਕਿਸੇ ਬੱਚੇ ਦੀ ਉਮੀਦ ਸੀ। ਸ਼ਾਹਾਂ ਦੇ ਉਸ ਟੱਬਰ ਨੇ ਪਿੰਡ ਆ ਕੇ ਪਹਿਲਾ ਕੰਮ ਇਹ ਕੀਤਾ ਕਿ ਨਾਲ ਦੇ ਪਿੰਡ ਰੱਤੇਵਾਲ ਇੱਕ ਚੰਗੇ ਸਰਦੇ ਪੁੱਜਦੇ ਘਰ ਵਿੱਚ ਭੂਰੋ ਵਾਸਤੇ ਮੁੰਡਾ ਤੱਕਿਆ। ਉਸ ਦੀ ਮਾਂ ਸੋਚਦੀ ਸੀ ਵੀ ਜਦੋਂ ਉਹ ਨਹਾ ਤੋਂ ਉੱਠੇਗੀ, ਬੜੀਆਂ ਰੀਝਾਂ ਨਾਲ ਉਹ ਧੀ ਦਾ ਕਾਜ ਆਰੰਭੇਗੀ। ਐਦਕੀ ਉਹ ਪੱਕਾ ਸੋਚ ਕੇ ਆਏ ਸਨ ਵੀ ਇਹ ਭਾਰ ਉਹ ਜ਼ਰੂਰ ਲਾ ਕੇ ਆਉਣਗੇ। ਭੂਰੋ ਦੇ ਹੋਣ ਵਾਲੇ ਸਹੁਰਿਆਂ ਦੇ ਘਰ ਉਹਨਾਂ ਦਿਨਾਂ ਵਿੱਚ 3 ਲਵੇਰ ਸਨ ਤੇ ਪਿੰਡ ਵਿੱਚ ਉਹਨਾਂ ਦਾ ਪਹਿਲਾ ਮਕਾਨ ਸੀ ਜਿਹਦੇ ਉੱਤੇ ਪੱਕੀਆਂ ਇੱਟਾਂ ਦੀ ਮਮਟੀ ਪਈ ਹੋਈ ਸੀ। ਘਰ ਦੇ ਮੱਥੇ ਉੱਤੇ ਉਹਨਾਂ ਨੇ ਓਮ ਲਿਖਵਾਇਆ ਹੋਇਆ ਸੀ। ਮੁੰਡਾ ਸ਼ਕਲੋਂ ਸੁਨੱਖਾ ਤੇ ਅਕਲੋਂ ਹੋਣਹਾਰ ਦਿਸਦਾ ਸੀ। ਭੂਰੋ ਦੇ ਪਿਓ ਨੇ 5 ਰੁਪਈਏ ਤੇ ਗੁੜ ਦੀ ਰੋੜੀ ਦੇ ਕੇ ਮੁੰਡਾ ਰੋਕ ਲਿਆ ਸੀ। ਉਹਨਾਂ ਦਿਨਾਂ ਵਿੱਚ ਗੁਜਰਾਤ ਦੇ ਜ਼ਿਲ੍ਹੇ ਵਿੱਚ 2 ਵੱਟੀ ਰਿਸ਼ਤੇ ਹੁੰਦੇ ਸਨ। ਜਿਸ ਮੁੰਡੇ ਨਾਲ ਭੂਰੋ ਦੀ ਮੰਗਣੀ ਹੋਈ, ਉਸ ਦੇ ਬਦਲੇ ਵਿੱਚ ਉਸ ਮੁੰਡੇ ਦੀ ਭੈਣ ਭੂਰੋ ਦੇ ਭਰਾ ਨਾਲ ਮੰਗੀ ਗਈ। ਭਾਵੇਂ ਭੂਰੋ ਦਾ ਭਰਾ ਉਦੋਂ ਮਸਾਂ 12 ਵਰ੍ਹਿਆਂ ਦਾ ਸੀ ਤੇ ਉਸ ਦੀ ਮੰਗੇਤਰ ਅਸਲੋਂ ਨਿੱਕੀ। 2 ਵਰ੍ਹਿਆਂ ਪਿੱਛੋਂ ਉੱਤੋਂ ਥਲੀ 3 ਧੀਆਂ ਜੰਮ ਕੇ ਭੂਰੋ ਦੀ ਮਾਂ ਥੱਕ ਲੱਥੀ ਸੀ ਤੇ ਹੁਣ ਜਦੋਂ ਕਿ ਉਹਨਾਂ ਦੇ ਦਿਨ ਪਰਤ ਪਏ ਸਨ, ਘਰ ਵਿੱਚ ਰੱਜਵਾਂ ਖਾਣ ਨੂੰ ਸੀ, ਲੋੜੀਂਦਾ ਹੰਢਾਣ ਨੂੰ ਸੀ, ਉਹਦਾ ਜੀ ਕਰਦਾ ਸੀ ਉਹਦੇ ਘਰ ਫੇਰ ਇੱਕ ਪੁੱਤਰ ਜੰਮੇ। ਐਦਕੀ ਮਾਂ ਨੇ ਪਿੰਡ ਆ ਕੇ ਦੂਜਾ ਕੰਮ ਇਹ ਕੀਤਾ ਕਿ ਬਿੱਧ ਮਾਤਾ ਦੀ ਪੂਜਾ ਕਰਵਾਈ। ਪਿੰਡ ਦੀਆਂ ਕੁਝ ਜਨਾਨੀਆਂ ਨੇ ਭੂਰੋ ਉਰਾਂ ਦੇ ਵਿਹੜੇ ਵਿੱਚ ਗੱਬਰ ਦੀ ਇੱਕ ਗੁੱਡੀ ਬਣਾਈ। ਸੂਹੀ ਚੁੰਨੀ ਨੂੰ ਕਿਨਾਰੀ ਲਾ ਕੇ ਉਸ ਗੁੱਡੀ ਦੇ ਸਿਰ ਉੱਤੇ ਦਿੱਤਾ। 2 ਮਾਸੇ ਸੋਨੇ ਦੀ ਨਿੱਕੀ ਜਿਹੀ ਨੱਥ ਬਣਵਾ ਕੇ ਗੁੱਡੀ ਦੇ ਨੱਕ ਵਿੱਚ ਪਾਈ ਤੇ ਸਾਰੀਆਂ ਨੇ ਗਾਇਆ, ਬਿੱਧ ਮਾਤਾ ਰੁੱਸੀ ਆਵੀਂ ਤੇ ਮੰਨੀ ਜਾਵੀਂ। ਉਹਨਾਂ ਦੇ ਲਾਗੇ ਚਾਗੇ ਦੇ ਪਿੰਡਾਂ ਵਿੱਚ ਜਨਾਨੀਆਂ ਨੂੰ ਇਹ ਯਕੀਨ ਸੀ ਕਿ ਹਰ ਬੱਚੇ ਦੀ ਆਮਦ ਵੇਲੇ ਬਿੱਧ ਮਾਤਾ ਆਪ ਆਉਂਦੀ ਹੈ। ਜੇ ਤਾਂ ਬਿੱਧ ਮਾਤਾ ਆਪਣੇ ਪਤੀ ਨਾਲ ਹੱਸਦੀ ਖੇਡਦੀ ਆਉਂਦੀ ਹੈ ਤਾਂ ਆ ਕੇ ਝਟਪਟ ਕੁੜੀ ਬਣਾ ਕੇ ਤੁਰ ਜਾਂਦੀ ਹੈ।
ਕਿਉਂਕਿ ਉਸ ਨੂੰ ਆਪਣੇ ਪਤੀ ਕੋਲ ਜਾਣ ਦੀ ਕਾਹਲ ਹੁੰਦੀ ਹੈ। ਪਰ ਜਦੋਂ ਬਿੱਧ ਮਾਤਾ ਆਪਣੇ ਪਤੀ ਨਾਲ ਗੁੱਸੇ ਹੋ ਕੇ ਆਉਂਦੀ ਹੈ ਤਾਂ ਉਹਨਾਂ ਨੂੰ ਵਾਪਸ ਜਾਣ ਦੀ ਕੋਈ ਕਾਹਲ ਨਹੀਂ ਹੁੰਦੀ, ਤਾਂ ਉਹ ਚੋਖਾ ਚਿਰ ਬਹਿੰਦੀ ਹੈ ਤੇ ਆਰਾਮ ਨਾਲ ਮੁੰਡਾ ਬਣਾਉਂਦੀ ਹੈ। ਸੋ ਜਨਾਨੀਆਂ ਨੇ ਫੇਰ ਗਾਣਾ ਸ਼ੁਰੂ ਕੀਤਾ, ਬਿੱਧ ਮਾਤਾ ਰੁੱਸੀ ਆਵੀਂ ਤੇ ਮੰਨੀ ਜਾਵੀਂ। ਬਿੱਧ ਮਾਤਾ ਖੌਰੇ ਕਿਤੇ ਨੇੜੇ ਹੀ ਸੁਣਦੀ ਪਈ ਸੀ। ਉਸਨੇ ਉਹਨਾਂ ਦਾ ਆਖਾ ਮੰਨ ਲਿਆ। 15-16 ਦਿਨੀ ਭੂਰੋ ਦੀ ਮਾਂ ਨੂੰ ਜਾਤਕ ਹੋ ਪਿਆ। ਸ਼ਾਹਾਂ ਦੇ ਦੂਰੋਂ ਨੇੜਿਓਂ ਤੇ ਪਾਰੋਂ ਪਰਾਰੋਂ ਲੱਗਦਿਆਂ ਰਿਸ਼ਤੇਦਾਰਾਂ ਨੂੰ ਵੀ ਵਧਾਈਆਂ ਮਿਲਣ ਲੱਗੀਆਂ। ਫਿਕਰ ਵਾਲੀ ਸਿਰਫ ਇੱਕੋ ਹੀ ਗੱਲ ਸੀ ਕਿ ਮੁੰਡਾ ਤ੍ਰਿਖਲ ਸੀ। 3 ਭੈਣਾਂ ਉੱਤੋਂ ਇਹ ਭਰਾ ਜੰਮਿਆ ਸੀ। ਭੂਰੋ ਦੀ ਮਾਂ ਨੂੰ ਡਾਢਾ ਫਿਕਰ ਸੀ ਭਈ ਮੁੰਡਾ ਕਿਵੇਂ ਬਚ ਪਏ। ਜੇ ਬਚੇ ਵੀ ਤਾਂ ਮਾਂ ਪਿਓ ਉੱਤੇ ਭਾਰਾ ਨਾ ਹੋਵੇ। ਬਿੱਧ ਮਾਤਾ ਨੂੰ ਮਨਾਉਣ ਵਾਲੀਆਂ ਜਨਾਨੀਆਂ ਫਿਰ ਇੱਕ ਵਾਰ ਜੁੜੀਆਂ ਤੇ ਕਹਿੰਦੇ ਵੱਡੇ ਸਾਰੇ ਥਾਲ ਨੂੰ ਵਿੱਚੋਂ ਦੀ ਪਾੜ ਕੇ ਮੁੰਡੇ ਨੂੰ ਉਰਾਰ ਪਾਰ ਲੰਘਾਇਆ। ਨਾਲ ਗਾਉਂਦੀਆਂ ਰਹੀਆਂ, ਤ੍ਰਿਖਲਾਂ ਦੀ ਧਾੜ ਆਈ, ਤ੍ਰਿਖਲਾਂ ਦੀ ਧਾੜ ਆਈ। 3 ਕੁੜੀਆਂ ਦੀ ਧਾੜ ਪਿੱਛੋਂ ਸੁੱਖਾਂ ਨਾਲ ਜੰਮੇ ਮੁੰਡੇ ਦੇ ਸਾਰੇ ਸ਼ਗਨ ਮਨਾ ਕੇ ਹੁਣ ਯਕੀਨ ਹੋ ਗਿਆ ਭਈ ਮੁੰਡਾ ਬਚ ਨਿਕਲਿਆ। 15ਵੇਂ ਉੱਠਦੇ ਵਰ੍ਹੇ ਦੇ ਨਾਲ ਭੂਰੋ ਦੇ ਅੰਗ ਅੰਗ ਨੂੰ ਇੱਕ ਹੁਲਾਰ ਆ ਗਿਆ ਸੀ। ਪਿਛਲੇ ਵਰ੍ਹੇ ਦੀਆਂ ਸਾਰੀਆਂ ਕਮੀਜ਼ਾਂ ਉਹਨੂੰ ਸੌੜੀਆਂ ਹੋ ਪਈਆਂ ਸਨ। ਨਾਲ ਦੀ ਮੰਡੀਓਂ ਉਸਨੇ ਫੁੱਲਾਂ ਵਾਲੀ ਛੀਟ ਦੇ ਨਵੇਂ ਝੱਗੇ ਸਵਾਏ। ਚੁੰਨੀਆਂ ਨੂੰ ਕਿੰਨਾ ਕਿੰਨਾ ਅਬਰਕ ਲਾ ਕੇ ਬਣਾਇਆ। ਭੂਰੋ ਦੀਆਂ ਸਹੇਲੀਆਂ ਨੇ ਉਸ ਨੂੰ ਦੂਰੋਂ ਦੀ ਉਹਦਾ ਮੰਗੇਤਰ ਰਾਮਚੰਦ ਵਿਖਾ ਛੱਡਿਆ ਸੀ। ਉਸ ਦੀਆਂ ਅੱਖਾਂ ਵਿੱਚ ਉਹਦੀ ਨੁਹਾਰ ਸਗਮੀ ਦੀ ਸਗਮੀ ਲਹਿ ਗਈ ਸੀ ਤੇ ਉਹਨੂੰ ਸੋਚ ਸੋਚ ਕੇ ਉਸਦਾ ਮੂੰਹ ਲਾਲ ਹੋ ਜਾਂਦਾ ਸੀ। ਉਹ ਨਿਸੰਗ ਹੋ ਕੇ ਘੱਟ ਹੀ ਬਾਹਰ ਨਿਕਲ ਸਕਦੀ ਸੀ। ਨਾਲ ਦੇ ਪਿੰਡ ਵਾਲਿਆਂ ਦਾ ਇਸ ਪਿੰਡ ਵਿੱਚ ਬਥੇਰਾ ਆਉਣ ਜਾਣ ਸੀ। ਉਸਦੇ ਸਹੁਰੇ ਪਿੰਡ ਵਾਲੇ ਉਸ ਨੂੰ ਤੱਕ ਲੈਣਗੇ, ਇਹ ਗੱਲੋਂ ਉਹ ਬੜੀ ਤਰਹਿੰਦੀ ਸੀ। ਨਾਲੇ ਹੁਣ ਇਹ ਪਿੰਡ ਵੀ ਬਹੁਤਾ ਮੁਸ਼ਕਲਾ ਜਿਹਾ ਹੋ ਗਿਆ ਸੀ। ਉਂਝ ਜਰਾ ਦਿਨ ਢਲੇ ਉਹ ਤੇ ਉਹਦੀਆਂ ਸਹੇਲੀਆਂ ਪੈਲੀਆਂ ਵੱਲ ਭਾਉਂ ਚਾਉਂ ਆਉਂਦੀਆਂ ਸਨ। ਕਈ ਵਾਰ ਆਪਣੀਆਂ ਪੈਲੀਆਂ ਕੋਲੋਂ ਦੀ ਹੁੰਦੀ ਕੱਚੀ ਸੜਕ ਦੇ ਕੋਲ ਉਹ ਅਟਕ ਰਹਿੰਦੀ। ਕਦੇ ਕੋਈ ਸਾਗ ਚੁਣਨ ਬਹਿ ਜਾਂਦੀ, ਕਦੇ ਕਿਸੇ ਬੇਰੀ ਕੋਲ ਖੜ ਜਾਂਦੀ। ਬੇਰ ਢਾਂਦੀ ਤੇ ਚੁਣਦੀ ਤੇ ਸਹੇਲੀਆਂ ਨੂੰ ਗਲੀ ਲਾਈ ਰੱਖਦੀ। ਉਹ ਸੜਕ ਉਹਦੇ ਹੋਣ ਵਾਲੇ ਸਹੁਰਿਆਂ ਨੂੰ ਜਾਂਦੀ ਸੀ। ਮਨ ਹੀ ਮਨ ਵਿੱਚ ਉਹ ਸੋਚਦੀ, ਕਦੇ ਜੇ ਭਲਾ ਉਹਦਾ ਮੰਗੇਤਰ ਅੱਜ ਇੱਥੋਂ ਲੰਘ ਪਵੇ, ਉਹ ਲੰਘਦੇ ਜਾਂਦੇ ਨੂੰ ਇੱਕ ਵਾਰ ਤੱਕ ਲਵੇ। ਉਸਦਾ ਦਿਲ ਉਸ ਸੜਕ ਦੇ ਕੰਢੇ ਖਲੋ ਕੇ ਧੜਕ ਧੜਕ ਪੈਂਦਾ। ਫਿਰ ਸਾਰੀ ਰਾਤ ਉਹ ਆਪਣੇ ਜਵਾਨ ਮੰਗੇਤਰ ਦੇ ਸੁਪਨੇ ਨਾਲ ਲੱਗੀ ਰਹਿੰਦੀ। ਇੱਕ ਦਿਹਾੜੇ ਭੂਰੋ ਨੂੰ ਉਹਦੀ ਨਵੀਂ ਜੁੱਤੀ ਅੱਡੀ ਕੋਲੋਂ ਡਾਢੀ ਲੱਗਦੀ ਸੀ। ਸਹੇਲੀਆਂ ਦੇ ਨਾਲ ਤੁਰਦੀ ਪਿੱਛੇ ਰਹਿ ਗਈ। ਉਹ ਤੇ ਉਹਦੀਆਂ ਸਹੇਲੀਆਂ ਪੈਲੀਆਂ ਤੋਂ ਹੋ ਕੇ ਘਰਾਂ ਨੂੰ ਪਈਆਂ ਮੁੜਦੀਆਂ ਸਨ। ਸੰਝ ਦਾ ਹਨੇਰਾ ਪੰਗਰੇ ਹੋਏ ਸਿੱਕੇ ਵਾਕਰ ਖਿੱਲਰ ਪਿਆ ਸੀ। ਖੇਤਾਂ ਦੀ ਵੱਟੋ ਵੱਟ ਤੁਰਦੀਆਂ ਕੁੜੀਆਂ ਪਿੰਡ ਦੀ ਡੰਡੀ ਉੱਤੇ ਪੈ ਗਈਆਂ। ਕਦੇ ਉਹ ਡੰਡੀ ਚੌੜੀ ਤੇ ਖਾਸਮ ਖਾਲੀ ਜ਼ਮੀਨ ਉੱਤੋਂ ਨਿਸੰਗ ਹੋ ਕੇ ਲੰਘਦੀ ਸੀ ਤੇ ਕਦੇ ਕੁਝ ਰੁੱਖਾਂ ਪਿੱਪਲਾਂ ਤੇ ਝਾੜੀਆਂ ਦੇ ਨਾਲ ਨਾਲ ਉਹਨਾਂ ਦੀ ਬਾਂਹ ਫੜ ਫੜ ਕੇ ਅੱਗੇ ਵੱਧਦੀ ਸੀ। ਸਭੇ ਕੁੜੀਆਂ ਅੱਗੜ ਪਿਛੜ ਆਪਣੀ ਡੰਡੀ ਉੱਤੇ ਪਈਆਂ ਹੋਈਆਂ ਸਨ। ਭੂਰੋ ਜ਼ਰਾ ਪਛੇਤੇ ਰਹਿ ਗਈ। ਸੱਜੇ ਪੈਰ ਦੀ ਅੱਡੀ ਕੋਲ ਇੱਕ ਵੱਡਾ ਸਾਰਾ ਛਾਲਾ ਉਹਨੂੰ ਉੱਭਰ ਪਿਆ ਸੀ। ਉਸਨੇ ਤੰਗ ਜੁੱਤੀ ਦੇ ਦੋਵੇਂ ਪੈਰ ਲਾ ਕੇ ਹੱਥਾਂ ਵਿੱਚ ਫੜ ਲਏ ਤੇ ਪੈਰ ਚੱਬਦੇ ਪੁੱਟਣ ਲੱਗੀ। ਕੁੜੀਆਂ ਭੂਰੋ ਨੂੰ ਆਂਦੀਆਂ ਹੁੰਦੀਆਂ ਸਨ ਕਿ ਉਹਦਾ ਸੱਜਾ ਪੈਰ ਖੱਬੇ ਨਾਲੋਂ ਭਾਰਾ ਸੀ। ਉਹਨੂੰ ਸੱਜੇ ਪੈਰ ਜੁੱਤੀ ਲੱਗਦੀ ਸੀ। ਇਸੇ ਤਰ੍ਹਾਂ ਉਹਦਾ ਸੱਜਾ ਹੱਥ ਵੀ ਖੱਬੇ ਹੱਥ ਨਾਲੋਂ ਭਾਰਾ ਸੀ। ਮਲਾਜੀ ਚੂੜਾ ਚਾੜਨ ਲੱਗਿਆ ਪਤਾ ਲੱਗਿਆ ਉਸ ਨੂੰ ਕੁੜੀਆਂ ਛੇੜਦੀਆਂ ਸਨ। ਹੁਣ ਉਸਦੀਆਂ ਅੱਖਾਂ ਅੱਗੇ ਆ ਗਿਆ ਭਈ ਜਿਵੇਂ ਸੱਚੇ ਦੰਦ ਦੀਆਂ ਲਾਲ ਚੂੜੀਆਂ ਉਹਦੀਆਂ ਬਾਹਾਂ ਵਿੱਚ ਪਏ ਚੜ੍ਹਦੇ ਨੇ। ਪਿਛਲੀਆਂ ਮੋਕਲੀਆਂ ਚੂੜੀਆਂ ਪਾਣ ਤੋਂ ਮਗਰੋਂ ਅਗਲੀਆਂ ਛੋਟੀਆਂ ਚੂੜੀਆਂ ਭੂਰੋ ਦੇ ਸੱਜੇ ਹੱਥ ਵਿੱਚ ਫਸ ਗਈਆਂ ਨੇ। ਨਾਈ ਨੇ ਤੇਲ ਨਾਲ ਉਹਦੇ ਅੰਗੂਠੇ ਦੀ ਹੱਡੀ ਨੂੰ ਮਲਿਆ ਤੇ ਫਿਰ ਜੋਰੀ ਕੀਤੀ। ਦੰਦ ਖੰਡ ਦੀ ਲਾਲ ਚੂੜੀ ਨੂੰ ਉਹਦੀ ਬਾਂਹ ਵੱਲ ਧੱਕਣ ਲੱਗਾ। ਭੂਰੋ ਨੂੰ ਖਿਆਲ ਆਇਆ, ਜੇ ਭਲਾ ਉਹਦੀ ਦੰਦ ਦੀ ਲਾਲ ਚੂੜੀ ਉਹਦੇ ਸੱਜੇ ਹੱਥ ਵਿੱਚ ਟੁੱਟ ਪਵੇ। ਉਸਦੇ ਕਲੇਜੇ ਵਿੱਚ ਇੱਕ ਧੱਕਾ ਵੱਜਾ। ਹਾਏ, ਇਹ ਸ਼ਗਨ ਕਿੱਡਾ ਭੈੜਾ ਸੀ। ਉਹਦੀ ਸ਼ਗਨਾਂ ਦੀ ਚੂੜੀ, ਉਹਦੇ ਸੁਹਾਗ ਦੀ ਚੂੜੀ ਕਿਉਂ ਉਹਦੇ ਹੱਥਾਂ ਵਿੱਚ ਟੁੱਟੇ। ਭੂਰੋ ਨੇ ਆਪਣੇ ਸੱਜੇ ਹੱਥ ਨੂੰ ਇੱਕ ਫਟਕਾਰ ਨਾਲ ਤੱਕਿਆ। ਸਾਈਆਂ, ਉਹਦਾ ਮੰਗੇਤਰ ਜੁਗ ਜੁਗ ਜੀਵੇ, 100 ਵਰ੍ਹੇ ਜੀਵੇ। ਉਹ ਚਿਤਵਣ ਲੱਗੀ। ਫਿਰ ਉਸ ਨੂੰ ਯਾਦ ਆਇਆ, ਉਹਨਾਂ ਦੇ ਪਿੰਡ ਇੱਕ ਚੂੜਾ ਚੜ੍ਹਾਉਂਦੀ ਕੁੜੀ ਦੀ ਚੂੜੀ ਸੱਚਮੁੱਚ ਟੁੱਟ ਗਈ ਸੀ। ਕੋਲ ਖਲੋਤੀਆਂ ਜਨਾਨੀਆਂ ਰਾਮ ਰਾਮ ਕਹਿ ਕੇ ਰੱਬ ਕੋਲੋਂ ਉਹਦੇ ਪਤੀ ਦੀ ਖੈਰ ਮੰਗਣ ਲੱਗ ਪਈਆਂ ਸਨ। ਫਿਰ ਸੁਨਿਆਰੇ ਕੋਲੋਂ ਪਤਲੀ ਜਿਹੀ ਸੋਨੇ ਦੀ ਤਾਰ ਉਸ ਟੁੱਟੀ ਜਿਹੀ ਚੂੜੀ ਵਿੱਚ ਪਵਾ ਕੇ ਉਸ ਕੁੜੀ ਨੂੰ ਫਿਰ ਉਹ ਚੂੜੀ ਚੜ੍ਹਾਈ ਜਿਵੇਂ ਕਿ ਉਹਦੇ ਪਤੀ ਦੀ ਉਹਨਾਂ ਨੇ ਟੁੱਟੀ ਗੰਢ ਲਈ ਸੀ। ਭੂਰੋ ਇਹਨਾਂ ਸ਼ਗਨਾਂ ਕੁਸ਼ਗਨਾਂ ਦੇ ਵਿਚਾਰ ਵਿੱਚ ਫਸੀ ਹੋਈ ਸੀ ਕਿ ਖੱਬੇ ਪਾਸੇ ਦੇ ਪਿੱਪਲ ਵੱਲੋਂ ਇੱਕ ਬੰਦਾ ਨਿਕਲ ਕੇ ਉਸਦੇ ਸਾਹਮਣੇ ਖਲੋ ਗਿਆ। ਭੂਰੋ ਦਾ ਕਲੇਜਾ ਢੈਂ ਕਰਕੇ ਵੱਜਾ। ਉਸਨੇ ਝੱਟ ਦੇਣੀ ਤੱਕਿਆ। ਉਹਨਾਂ ਦੇ ਪਿੰਡ ਦਾ ਜਵਾਨ ਮੁੰਡਾ ਰਸ਼ੀਦਾ ਉਹਦੇ ਮੂਹਰੇ ਖਲੋਤਾ ਸੀ। ਰਸ਼ੀਦੇ ਨੂੰ ਖੌਰੇ 22ਵਾਂ 24ਵਾਂ ਵਰ੍ਹਾ ਹੋਣਾ। ਉਹਦੀ ਭਰੀ ਹੋਈ ਜਵਾਨੀ ਉਹਦੇ ਮੂੰਹ ਉੱਤੇ ਖੌਰੂ ਪਾਈ ਜਾਂਦੀ ਸੀ।
ਭੂਰੋ ਨੇ ਤੱਕਿਆ। ਰਸ਼ੀਦੇ ਦੀਆਂ ਦੋਵੇਂ ਅੱਖਾਂ ਉਸਦੇ ਮੂੰਹ ਉੱਤੇ ਪਾਟ-ਪਾਟ ਪਈਆਂ ਪੈਂਦੀਆਂ ਸਨ। ਉਹ ਕੰਬੀ। ਉਸਦੇ ਮੂੰਹੋਂ ਹਲਕੀ ਜਿਹੀ ਚੀਕ ਨਿਕਲੀ ਤੇ ਉਹ ਰਸ਼ੀਦੇ ਦਾ ਪਾਸਾ ਬਚਾ ਕੇ ਭੱਜ ਖਲੋਤੀ। ਉਹ ਭੱਜਦੀ ਭੱਜਦੀ ਕੁੜੀਆਂ ਦੇ ਸੰਗ ਵਿੱਚ ਜਾ ਰਲੀ। ਹੁਣ ਉਹ ਆਪਣੇ ਘਰਾਂ ਦੀਆਂ ਮੁਹਾਠਾਂ ਕੋਲ ਅੱਪੜ ਪਈਆਂ। ਉਹਦਾ ਸਾਹ ਵੀ ਨਹੀਂ ਸੀ ਰਲਦਾ। ਇੰਨਾ ਹੀ ਸ਼ੁਕਰ ਸੀ ਰਸ਼ੀਦੇ ਨੇ ਉਹਨੂੰ ਹੱਥ ਨਾ ਲਾਇਆ। ਰਸ਼ੀਦੇ ਨੇ ਉਹਨੂੰ ਮੂੰਹੋਂ ਕੁਝ ਨਾ ਕਿਹਾ। ਨੀ ਮੁੰਡਾ ਸੀ ਕਿ ਸੀ ਸਹੇਲੀਆਂ ਨੇ ਉਸਨੂੰ ਮਖੌਲ ਕੀਤਾ। ਪਰ ਭੂਰੋ ਦੀ ਅਜੇ ਵੀ ਜਾਨ ਵਿੱਚ ਜਾਨ ਨਹੀਂ ਸੀ ਆਉਂਦੀ ਪਈ। ਨੀ ਭੈੜੀਏ, ਸੀ ਤੇ ਨਿਰਾ ਪਾੜ ਹੀ ਖਾਂਦਾ ਏ। ਆਂਦੇ ਨੇ ਜੇ ਰਿੱਛ ਕਿਸੇ ਕੱਲੀ ਕਾਰੀ ਜਨਾਨੀ ਨੂੰ ਮਿਲ ਪਿਆ ਤਾਂ ਉਹਨੂੰ ਮਾਰਦਾ ਨਹੀਂ, ਚੁੱਕ ਖੜਦਾ ਏ। ਆਪਣੀ ਗੁਫਾ ਵਿੱਚ ਲਿਜਾ ਕੇ ਉਹਨੂੰ ਆਪਣੀ ਤਰੀਮਤ ਬਣਾ ਲੈਂਦਾ ਏ। ਸਹੇਲੀਆਂ ਵਿੱਚੋਂ ਇੱਕ ਨੇ ਗੱਲ ਸੁਣਾਈ। ਭੂਰੋ ਦੀ ਜਾਨ ਫੇਰ ਮੁੱਠੀ। ਹਾਏ, ਉਸ ਕਰਮਾ ਸੜੀ ਦਾ ਕੀ ਹਾਲ ਹੋਵੇ ਜਿਹਨੂੰ ਰਿੱਛ ਆਪਣੀ ਜਨਾਨੀ ਬਣਾ ਲਵੇ। ਸੋਚ ਸੋਚ ਕੇ ਉਸਦਾ ਰੰਗ ਉੱਡਣ ਲੱਗ ਪਿਆ। ਉਸਨੂੰ ਫੇਰ ਰਸ਼ੀਦੇ ਦੀਆਂ ਫੈਲੀਆਂ ਫੈਲੀਆਂ ਅੱਖਾਂ ਯਾਦ ਆ ਗਈਆਂ। ਹੁਣ ਭੂਰੋ ਆਪਣੇ ਘਰ ਅੱਪੜ ਪਈ ਸੀ। ਸਹੇਲੀਆਂ ਹੱਸਦੀਆਂ ਖੇਡਦੀਆਂ ਅੱਗੇ ਲੰਘ ਗਈਆਂ। ਉਸ ਤੋਂ ਦੂਜੇ ਦਿਨ ਜਦੋਂ ਉਹ ਤੇ ਉਹਦੀਆਂ ਸਾਥਣਾਂ ਪੈਲੀਆਂ ਵਿੱਚੋਂ ਮਗਰੋਂ ਪਈਆਂ ਤੋੜਦੀਆਂ ਸਨ, ਛੋਲੀ ਜਿਹੀ ਉਸਨੇ 2 ਮੁੱਠਾਂ ਮੋਗਰੇ ਕੋਲ ਵਗਦੇ ਖੂਹ ਤੋਂ ਧੋ ਆਂਦੀ। ਨਿੱਕੇ ਮੋਗਰਿਆਂ ਦੀਆਂ ਡੰਡੀਆਂ ਤੋੜ ਕੇ ਉਸਨੇ 3-4 ਮੋਗਰੇ ਆਪਣੇ ਮੂੰਹ ਵਿੱਚ ਪਾ ਲਏ। ਜਿਉਂ ਹੀ ਉਸਨੇ ਤੱਕਿਆ, ਲਾਗਲੇ ਰੁੱਖ ਕੋਲ ਰਸ਼ੀਦਾ ਖਲੋਤਾ ਹੋਇਆ ਸੀ। ਭੂਰੋ ਦੀਆਂ ਲੱਤਾਂ ਵਿੱਚੋਂ ਜਿਵੇਂ ਕਿਸੇ ਨੇ ਜਾਨ ਹੀ ਧੂ ਲਈ ਹੋਵੇ। ਡਰ ਉਸਦੇ ਮੂੰਹ ਉੱਤੇ ਲਮਕ ਪੈਂਦਾ ਸੀ। ਸੋਹਣਿਓ, ਡਰਦੇ ਕਿਉਂ? ਅਸੀਂ ਤੇ ਤੁਹਾਡੇ ਚਾਕਰ ਹਾਂ। ਅੱਜ ਰਸ਼ੀਦਾ ਬੋਲ ਪਿਆ। ਰਸ਼ੀਦੇ ਦੇ ਮੂੰਹ ਉੱਤੇ ਇਲਤ ਪਈ ਝਾਕ ਰਹੀ ਸੀ। ਭੂਰੋ ਨੂੰ ਇੰਝ ਹੀ ਲੱਗਾ ਜਿਵੇਂ ਹੁਣ ਰਸ਼ੀਦਾ ਰਿੱਛ ਦੇ ਚੌੜੇ ਪੰਜੇ ਵਾਂਗ ਉਹਦੇ ਮੂੰਹ ਉੱਤੇ ਉੱਲਰ ਪਏਗਾ। ਉਹਦੀਆਂ ਲੰਮੀਆਂ ਲੰਮੀਆਂ ਉਂਗਲਾਂ ਉਹਨੂੰ ਰਿੱਛ ਦੇ ਨੌਂਦਰਾਂ ਵਾਂਗੂ ਲੱਗੀਆਂ। ਕਰਮਾਂ ਨੂੰ ਉਸਨੇ ਤੱਕਿਆ। ਸਾਹਮਣੇ ਉਹ 2 ਕੰਮੀ ਪਏ ਲੱਗੇ ਆਉਂਦੇ ਸੀ। ਰਸ਼ੀਦਾ ਉਂਝ ਦਾ ਉਂਝ ਖਲੋਤਾ ਹੋਇਆ ਸੀ। ਉਹ ਲਾਲ ਟਮਾਟਰਾਂ ਨਾਲ ਭਰੀ ਹੋਈ ਕਿਆਰੀ ਦੇ ਉੱਤੋਂ ਛਲਾਂਗ ਮਾਰ ਕੇ ਤਿਰਖੇ ਤਿਰਖੇ ਪੈਰ ਪੁੱਟਦੀ ਸਹੇਲੀਆਂ ਵਿੱਚ ਜਾ ਰਲੀ। ਉਸ ਦਿਨ ਉਹ ਡਾਢੀ ਨਡਾਲ ਜਿਹੀ ਹੋ ਗਈ ਸੀ। ਸਾਰਾ ਰਾਹ ਕੁੜੀਆਂ ਦਾ ਹੱਥ ਫੜ ਫੜ ਕੇ ਤੁਰਦੀ ਰਹੀ। ਪਰਛਾਵਿਆਂ ਤੋਂ ਵੀ ਕੰਬ ਪੈਂਦੀ ਰਹੀ। ਨਿੱਕੇ ਨਿੱਕੇ ਖੜਾਕਾਂ ਤੋਂ ਵੀ ਤਰਹਿ ਤਰਹਿ ਉੱਠਦੀ ਰਹੀ। ਉਸਨੇ ਨਾ ਕੁਝ ਮਾਂ ਨੂੰ ਦੱਸਿਆ, ਨਾ ਕੁਝ ਪਿਓ ਨੂੰ। ਉਹਦੀਆਂ ਸਹੇਲੀਆਂ ਕਹਿੰਦੀਆਂ ਸਨ, ਭਲਾ ਇਹ ਵੀ ਕੋਈ ਗੱਲ ਹੈ ਮਾਵਾਂ ਪਿਓਆਂ ਨਾਲ ਕਰਨ ਵਾਲੀ? ਜਵਾਨ ਜਹਾਨ ਕੁੜੀਆਂ ਨੂੰ ਰਾਹ ਜਾਂਦੇ ਸ਼ੋਧੇ ਤੱਕਦੇ ਝਾਕਦੇ ਹੀ ਹੁੰਦੇ ਨੇ। ਮੂੰਹ ਜ਼ਬਾਨੀ ਕਦੇ ਉਹਨਾਂ ਦੇ ਗੁਲਾਮ ਬਣਦੇ ਨੇ, ਕਦੇ ਉਹਨਾਂ ਦੀ ਚਾਕਰੀ ਸਦੀਦੇ ਨੇ। ਅੱਲੜ ਪੱਲੜ ਬੋਲਦੇ ਹੀ ਆਏ ਨੇ। ਬੋਲੀ ਜਾਣ, ਭੌਂਕੀ ਜਾਣ। ਭਲਾ ਕੋਈ ਕੁੱਤਿਆਂ ਦੇ ਭੌਂਕਣ ਤੋਂ ਡਰ ਕੇ ਸੜਕਾਂ ਉੱਤੇ ਤੁਰਨੋਂ ਛੱਡ ਦਿੰਦਾ ਹੈ? ਉਸ ਦਿਹਾੜੇ ਉਹਨਾਂ ਦੇ ਪਿੰਡ ਵਿੱਚ ਇੱਕ 6-7 ਵਰ੍ਹਿਆਂ ਦੇ ਜਾਤਕ ਨੂੰ ਇੱਕ ਹਲਕੇ ਕੁੱਤੇ ਨੇ ਕੱਟ ਖਾਧਾ। ਗਲੀ ਮੁਹੱਲੇ ਦੀਆਂ ਤਰੀਮਤਾਂ ਨੇ ਰਲ ਮਿਲ ਕੇ ਮੁੰਡੇ ਦੇ ਜ਼ਖਮ ਉੱਤੇ ਲਾਲ ਮਿਰਚਾਂ ਬੱਧੀਆਂ। ਮਿਰਚਾਂ ਦੀ ਕੁੜੱਤਣ ਨਾਲ ਕੁੱਤੇ ਦੇ ਦੰਦਾਂ ਦਾ ਜ਼ਹਿਰ ਸੜ ਜਾਣਾ ਸੀ। ਭੂਰੋ ਨੇ ਇਹ ਖਬਰ ਸੁਣੀ। ਪੈਂਦੀ ਸੱਟੇ ਉਹਦੇ ਦਿਲ ਵਿੱਚ ਖਿਆਲ ਆਇਆ ਕਿ ਉਹ ਸੂਈਆਂ ਮਿਰਚਾਂ ਕੁੱਟ ਕੇ ਰਸ਼ੀਦੇ ਦੀਆਂ ਅੱਖਾਂ ਵਿੱਚ ਭਰ ਦੇਵੇ। ਰਸ਼ੀਦੇ ਦੀਆਂ ਅੱਖਾਂ ਨੂੰ ਸੋਚ ਸੋਚ ਕੇ ਉਸਨੂੰ ਜ਼ਹਿਰ ਚੜ੍ਹਦਾ ਸੀ। ਸਹੇਲੀਆਂ ਉਸ ਦੀਆਂ ਬਾਹਾਂ ਧਰੂੰਦੀਆਂ, ਪਰ ਉਸਦਾ ਹੀਆ ਨਹੀਂ ਸੀ ਪੈਂਦਾ ਕਿ ਉਹ ਪੈਲੀਆਂ ਵੱਲ ਜਾਏ। ਨਾਲੇ ਹੁਣ ਉਸਦਾ ਕਾਜ ਨੇੜੇ ਆਉਣ ਲੱਗ ਪਿਆ ਸੀ। ਉਸਦੇ ਪਿਓ ਨੇ ਘਿਓ ਤੇ ਮੈਦਾ ਇਕੱਠਾ ਕਰਕੇ ਅੰਦਰ ਧਰ ਲਿਆ ਸੀ। ਉਸਦੀ ਮਾਂ ਨੇ ਪੀਲੇ ਪੱਟ ਨਾਲ ਪਰੋਤੇ ਹੋਏ ਬਾਗਾਂ ਨਾਲ ਲੱਕੜੀ ਦਾ ਸੰਦੂਕ ਭਰ ਖੱਤਿਆ ਸੀ। ਸ਼ਾਮੋਂ ਆਂਦੇ ਹੋਏ ਸੁੱਚੇ ਤੇਵਰਾਂ ਦੀਆਂ ਤਹਿਾਂ ਜੋੜ ਕੇ ਉਹਨੇ ਦਾਜ ਵਾਲਾ ਚਿੱਟਾ ਟਰੰਕ ਤੂੜ ਦਿੱਤਾ ਸੀ। ਚੁੰਨੀਆਂ ਵਾਸਤੇ ਨਿੱਕੀ ਥਾਂਗੜੀ ਭੰਨ ਭੰਨ ਕੇ ਉਹਦੇ ਪੋਟੇ ਵੀ ਰਹਿ ਗਏ ਸਨ। ਪਿਛਲੇ ਅੰਦਰ ਦਾ ਮੂੰਹ ਚਮ ਪਿਆ ਕਰਦਾ ਸੀ, ਜਿਹਦੇ ਵਿੱਚ ਉਹਨੇ ਭੂਰੋ ਦੇ ਦਾਜ ਲਈ ਪਿੱਤਲ ਦੇ ਪੂਰੇ 51 ਭਾਂਡੇ ਜੋੜੇ ਸਨ। ਉਹਨਾਂ ਦਿਨਾਂ ਵਿੱਚ ਪਿੰਡਾਂ ਅੰਦਰ ਕਰੋਸ਼ੀਏ ਦਾ ਕੰਮ ਬੜਾ ਮਸ਼ਹੂਰ ਸੀ। ਭੂਰੋ ਨੇ ਕਰੋਸ਼ੀਏ ਦੀਆਂ ਟਿੱਕੀਆਂ ਜੋੜ ਜੋੜ ਕੇ ਪਲੰਘ ਦੀ ਪੂਰੀ ਚਾਦਰ ਬਣਾ ਦਿੱਤੀ ਸੀ। ਦਸੂਤੀ ਦੀਆਂ ਤੰਦਾਂ ਗਿਣ ਗਿਣ ਕੇ ਚਨੁੱਕਰੇ ਫੁੱਲ ਪਾਣੇ ਸਿੱਖੇ ਸਨ ਤੇ ਆਪਣੀ ਹੱਥੀਂ ਆਪਣੇ ਦਾਜ ਲਈ ਡੱਲੂ ਤੇ ਮੂੜੇ ਬਣਾਏ ਸਨ। ਇੱਕ ਦਿਨ ਪਾਲਕ ਦੇ ਕੂਲੇ ਕੂਲੇ ਪੱਤਰ ਤੋੜ ਕੇ ਭੂਰੋ ਨੇ ਸਾਗ ਚੀਰਿਆ। ਉਸਦੀ ਮਾਂ ਸੂਤੜੀ ਦੀ ਊਣੀ ਹੋਈ ਪੀੜ੍ਹੀ ਉੱਤੇ ਬਹਿ ਕੇ ਆਪਣੇ ਮੁੰਡੇ ਨੂੰ ਦੁੱਧ ਪਿਲਾਉਂਦੀ ਸੀ। ਭੂਰੋ ਨੇ ਕਾੜ੍ਹਨੀ ਨੂੰ ਵਾਣ ਦੇ ਛੋਟੇ ਜਿਹੇ ਗੁੱਛੇ ਨਾਲ ਚੰਗੀ ਤਰ੍ਹਾਂ ਕੂਚਿਆ। ਫਿਰ ਸਾਗ ਨੂੰ 2 ਪਾਣੀਆਂ ਨਾਲ ਧੋ ਕੇ ਤੇ ਵਿੱਚ ਛੋਲਿਆਂ ਦੀ ਦਾਲ ਰਲਾ ਕੇ ਕਾੜ੍ਹਨੀ ਨੂੰ ਮੂੰਹੋਂ ਮੂੰਹ ਭਰ ਦਿੱਤਾ। ਭੜੋਲੀ ਦੀ ਮੱਠੀ ਅੱਗ ਉੱਤੇ ਦੁੱਧ ਕੱਢਣਾ ਪਿਆ ਹੋਇਆ ਸੀ। ਉਸਨੇ ਚੁੱਲ੍ਹੇ ਵਿੱਚ 2-4 ਛੋਡੇ ਲਾ ਕੇ ਸਾਗ ਚਾਅ ਧਰਿਆ। ਉਸਦਾ ਕਾਜ ਹੁਣ ਉੱਕਾ ਨੇੜੇ ਆ ਗਿਆ ਸੀ। ਉਸਦੀ ਮਾਂ ਨੂੰ ਉਡੀਕ ਸੀ, ਭਾਵੇਂ ਅੱਜ ਭਲਕੇ ਉਸਦੇ ਸਹੁਰਿਆਂ ਤੋਂ ਕੋਈ ਮੇਚਾ ਲੈਣ ਹੀ ਆਇਆ ਜਾਵੇ। ਉਸਦੀ ਮਾਂ ਕਹਿੰਦੀ ਹੁੰਦੀ ਸੀ, ਉਹ ਕਿੱਡੀ ਸੁਨੱਖੀ ਧੀ ਸੀ। ਰੋਟੀ ਟੁੱਕਰ ਤਾਂ ਉਹ ਵਿਹੜੇ ਵਿੱਚ ਭੌਂਦੀ ਝੋਂਦੀ ਹੀ ਕਰ ਛੱਡਦੀ ਸੀ। ਉਸਦੀਆਂ ਸਹੇਲੀਆਂ ਆਖਦੀਆਂ ਸਨ, ਉਸਨੂੰ ਜਵਾਨੀ ਵੀ ਤਾਂ ਹਾੜ ਕੇ ਚੜ੍ਹੀ ਸੀ। ਉਸਦੇ ਗੋਰੇ ਨਛੋਹ ਮੂੰਹ ਉੱਤੇ ਅੱਖੀਆਂ ਤਿਲਕ ਤਿਲਕ ਪੈਂਦੀਆਂ ਸਨ। ਉਸਦੀ ਮਾਂ ਨੇ ਇੱਕ ਹਿਰਸ ਨਾਲ ਉਹਦੇ ਵੱਲ ਤੱਕਿਆ।
ਸ਼ਾਇਦ ਉਹ ਸੋਚਦੀ ਸੀ ਕਿ ਉਹ ਹੁਣ ਸਹੁਰੇ ਤੁਰ ਜਾਏਗੀ ਤਾਂ ਉਸ ਦਾ ਪੇਕਾ ਘਰ ਭਾਂ ਕਰੇਗਾ। ਉਹ ਆਪਣੀ ਮਾਂ ਦੀ ਸੱਜੀ ਬਾਂਹ ਸੀ। ਮਾਂ ਦੀਆਂ ਅੱਖਾਂ ਵਿੱਚ ਗਲੇਡੂ ਭਰ ਆਏ। ਹਰ ਇੱਕ ਧੀ ਦੀ ਮਾਂ ਨੂੰ ਰੋਣਾ ਪੈਂਦਾ। ਬੈਠੀ ਬੈਠੀ ਉਹਦੀ ਮਾਂ ਗਾਉਣ ਲੱਗ ਪਈ, ਲਾਮੀ ਤੇ ਲਾਮੀ ਨੀ ਕਲੇਜੇ ਦੇ ਨਾਲ ਮਾਏ, ਦੱਸੀ ਤੇ ਦੱਸੀ ਇੱਕ ਬਾਤ ਨੀ, ਬਾਤਾਂ ਤੇ ਲੰਮੀਆਂ ਨੀ ਧੀਆਂ ਕਿਉਂ ਜੰਮੀਆਂ ਨੀ, ਅੱਜ ਵਿਛੋੜੇ ਵਾਲੀ ਰਾਤ ਨੀ। ਉਸ ਦੀ ਮਾਂ ਦਾ ਗੱਚ ਡੁੱਲ ਪਿਆ। ਉਹ ਚੌਂਕੇ ਦੇ ਨਿੱਕੇ ਨਿੱਕੇ ਕੰਮ ਸਾਂਭਦੀ ਸਿਰਕਦੀ ਮਾਂ ਦੀ ਆਵਾਜ਼ ਸੁਣਦੀ ਪਈ ਸੀ। ਉਸ ਨੂੰ ਵਿਛੋੜੇ ਦਾ ਇੱਕ ਹੌਲ ਪਿਆ। ਉਸ ਦੀ ਮਾਂ ਅੱਗੋਂ ਫੇਰ ਗਾਉਣ ਲੱਗ ਪਈ, ਚਰਖਾ ਜੂ ਡਾਨੀ ਆ ਮੈਂ ਛੇਪੇ ਜੂ ਪਾਨੀ ਆ, ਪਿੜੀਆਂ ਤੇ ਵਾਲ ਮੇਰੇ ਖੇਸ ਨੀ, ਪੁੱਤਰਾਂ ਨੂੰ ਦਿੱਤੇ ਉੱਚੇ ਮਹਿਲ ਤੇ ਮਾੜੀਆਂ, ਧੀਆਂ ਨੂੰ ਦਿੱਤਾ ਪਰਦੇਸ ਨੀ। ਉਹ ਭੱਜੀ ਭਿੱਜੀ ਆ ਕੇ ਮਾਂ ਦੇ ਗੋਡੇ ਨਾਲ ਲੱਗ ਗਈ। ਮਾਵਾਂ ਤੇ ਧੀਆਂ ਦੋਵੇਂ ਰੋ ਪਈਆਂ। ਹਰ ਧੀ ਦੀ ਜਵਾਨੀ ਉਹਨੂੰ ਮਾਂ ਦੇ ਕੋਲੋਂ ਨਿਖੇੜ ਦਿੰਦੀ ਹੈ। ਮਾਂ ਨੇ ਜੀ ਧਰਿਆ, ਧੀ ਦੀ ਕੰਡ ਉੱਤੇ ਪਿਆਰ ਦਿੱਤਾ। ਲੋਡੇ ਵੇਲੇ ਦਾ ਹਨੇਰਾ ਉਹਨਾਂ ਦੇ ਵਿਹੜੇ ਵਿੱਚ ਵੀ ਉਤਰ ਪਿਆ ਸੀ। ਮਾਂ ਨੂੰ ਯਾਦ ਆਇਆ, ਅੱਜ ਦੂਜੇ ਥਾਂ ਚਾੜ੍ਹਨ ਨੂੰ ਘਰ ਵਿੱਚ ਕੁਝ ਨਹੀਂ ਸੀ ਤੇ ਖੌਰੇ ਭੂਰੋ ਦੇ ਸਹੁਰਿਆਂ ਕੋਈ ਬੰਦਾ ਆਉਂਦਾ ਹੋਵੇ। ਭੂਰੋ ਨੂੰ ਉਹਦੀ ਮਾਂ ਨੇ ਆਖਿਆ ਕਿ ਨਿੱਕੀ ਭੈਣ ਨੂੰ ਉਂਗਲੀ ਲਾ ਕੇ ਨਾਲ ਦੇ ਖੇਤਾਂ ਵਿੱਚੋਂ 4 ਭਿੰਡੀਆਂ ਹੀ ਤੋੜ ਲਿਆਵੇ, ਤੇ ਮਾਂ ਨੇ ਕਿਹਾ ਕਿ ਚੌਲਾਂ ਦੀ ਮੁੱਠ ਤੇ ਗੁੜ ਦੀ ਭੇਲੀ ਪਾ ਕੇ ਉਹ ਮਿੱਠੇ ਚੌਲ ਵੀ ਰਹਿਣ ਛੱਡੇ। ਭੂਰੋ ਦਾ ਦਿਲ ਵੀ ਅੱਜ ਹੁੱਸੜ ਪੈਂਦਾ ਸੀ। ਉਸਨੇ ਆਪਣੀ ਨਿੱਕੀ ਭੈਣ ਨੂੰ ਨਾਲ ਲਿਆ ਤੇ ਬਾਹਰ ਤੁਰ ਪਈ। ਉਸਨੇ ਭਿੰਡੀਆਂ ਤੋੜੀਆਂ, 2-4 ਮੋਂਗਰੇ ਤੋੜੇ ਤੇ ਪਿਛਲੇ ਪੈਰੀ ਨਿੱਕੀ ਭੈਣ ਨੂੰ ਨਾਲ ਲੈ ਕੇ ਘਰ ਵੱਲ ਪਰਤ ਪਈ। ਜਾਂਦੀ ਵਾਰੀ ਉਸ ਨੂੰ ਸਿਰਫ ਇਹ ਖਿਆਲ ਹੀ ਆਉਂਦਾ ਰਿਹਾ ਸੀ ਭਈ ਹੁਣ ਉਹ ਆਪਣੀ ਮਾਂ ਨਾਲੋਂ ਨਿਖੜ ਜਾਏਗੀ, ਆਪਣੀਆਂ ਭੈਣਾਂ ਨਾਲੋਂ ਵਿਛੜ ਜਾਏਗੀ, ਆਪਣੇ ਨਵੇਂ ਜੰਮੇ ਵੀਰ ਕੋਲੋਂ ਦੂਰ ਤੱਕ ਤੁਰ ਜਾਏਗੀ। ਆਉਂਦੀ ਵਾਰੀ ਉਸ ਨੂੰ ਜਿਵੇਂ ਕੋਈ ਧੱਕਾ ਵੱਜਦਾ ਏ। ਇੱਕ ਖਿਆਲ ਆਇਆ, ਜਾ ਜਾਂਦੀ ਏ, ਭਾਵੇਂ ਇੱਥੇ ਰਸ਼ੀਦਾ ਹੀ ਮਿਲ ਪਵੇ। ਉਸਨੇ ਪਰ ਤਿਰਖੇ ਕਰ ਦਿੱਤੇ। ਭੂਰੋ ਨਸਣੀ ਕਿਉਂ ਪਈਆਂ? ਉਸਦੀ ਨਿੱਕੀ ਭੈਣ ਨੂੰ ਸਾਹ ਚੜਿਆ। ਭੂਰੋ ਦੀ ਪਿੱਠ ਵੱਲੋਂ ਭੱਜਦੀ ਇੱਕ ਘੋੜੀ ਆਈ। ਉਹ ਅਜੇ ਡੰਡੀ ਤੋਂ ਇੱਕ ਪਾਸੇ ਵੀ ਨਹੀਂ ਸੀ ਲੱਥੀ ਕਿ ਖਬਰ ਨਹੀਂ ਘੋੜੀ ਦਾ ਸਵਾਰ ਭੂਰੋ ਦੇ ਸੱਜੇ ਮੋਢੇ ਨਾਲ ਵੱਜਾ। ਭੂਰੋ ਜਿਵੇਂ ਉੱਕਾ ਪੁੱਕਾ ਡਿੱਗਣ ਹੀ ਲੱਗੀ ਸੀ ਕਿ ਉਸ ਨੂੰ ਕਿਸੇ ਨੇ ਮੋਢੇ ਤੋਂ ਧਰੂ ਕੇ ਘੋੜੀ ਉੱਤੇ ਸੁੱਟ ਲਿਆ। ਉਸ ਦੀਆਂ ਚੀਕਾਂ ਉੱਡਦੀ ਹੋਈ ਘੋੜੀ ਨਾਲ ਪਲੋ ਪਲੀ ਦੂਰ ਚਲੀਆਂ ਗਈਆਂ। ਉਸ ਦੀ ਭੈਣ ਕੰਬਦੀ ਰਹਿ ਗਈ। ਪਤਾ ਨਹੀਂ ਉਹ ਘੋੜੀ ਕਿੱਥੋਂ ਆਈ ਸੀ, ਪਤਾ ਨਹੀਂ ਉਹਦਾ ਸਵਾਰ ਕੌਣ ਸੀ, ਪਤਾ ਨਹੀਂ ਘੋੜੀ ਕਿੰਨਾ ਕੁ ਚਿਰ ਭੱਜਦੀ ਰਹੀ। ਭੂਰੋ ਬੇਸੁਰਤ ਹੋ ਗਈ। ਉਸ ਨੂੰ ਜਦੋਂ ਹੋਸ਼ ਆਈ, ਉਹ ਚੌਕ ਕੰਧਾਂ ਦੇ ਬੰਦ ਬੂਹੇ ਵਾਲੇ ਇੱਕ ਕੋਠੇ ਵਿੱਚ ਮੰਜੀ ਉੱਤੇ ਪਈ ਸੀ। ਉਸ ਨੂੰ ਸਭ ਕੁਝ ਯਾਦ ਆਇਆ। ਉਸਨੇ ਕੰਧਾਂ ਨਾਲ ਮੱਥਾ ਭੰਨਿਆ, ਉਸਨੇ ਬੂਹੇ ਨਾਲ ਮੱਥਾ ਭੰਨਿਆ। ਹਾਰੀ ਹੁੱਟੀ ਉਹ ਮੰਜੀ ਤੇ ਢਹਿ ਪਈ, ਫੇਰ ਬੇਸੁਰਤ ਹੋ ਗਈ। ਉਸ ਨੂੰ ਜਦੋਂ ਸੁਰਤ ਆਈ, ਕੋਈ ਉਹਦੇ ਸਿਰ ਵਿੱਚ ਤੱਤਾ ਘਿਓ ਪਿਆ ਚਸਦਾ ਸੀ। ਉਸ ਨੂੰ ਇੱਕ ਵਾਰ ਤਾਂ ਖਿਆਲ ਆਇਆ, ਖੌਰੇ ਉਹਦੀ ਮਾਂ ਉਹਦੀ ਸਰਾਂਦੀ ਬੈਠੀ ਹੋਈ ਸੀ। ਉਸ ਨੂੰ ਪੰਜੇ ਭੱਠ ਬੁਖਾਰ ਚੜਿਆ ਹੋਇਆ ਸੀ। ਮਾਂ ਨਹੀਂ, ਉਸਦੇ ਮੂੰਹੋਂ ਨਿਕਲਿਆ, ਮੇਰੀ ਕੀਤੀ ਮਾਫ਼ ਕਰ ਤੇ ਇੱਕ ਵਾਰੀ ਸੁਰਤ ਕਰ ਭੂਰੋ, ਕਿਸੇ ਸਰਾਂਦੀ ਵੱਲੋਂ ਆਖਿਆ। ਤਾਪ ਨਾਲ ਹੂੰਗਦੀ ਭੂਰੋ ਨੇ ਸਿਰ ਚੁੱਕ ਕੇ ਵੇਖਿਆ, ਰਸ਼ੀਦਾ ਉਹਦੀ ਸਰਾਂਦੀ ਬੈਠਾ ਸੀ। ਭੂਰੋ ਦੀ ਇੱਕੋ ਚੀਕ ਨਿਕਲੀ ਤੇ ਉਹ ਗਸ਼ ਖਾ ਗਈ। ਉਸਨੇ ਵੇਖਿਆ ਕਾਲੀ ਜੱਤ ਵਾਲਾ ਇੱਕ ਰਿੱਛ ਉਹਦੇ ਵਾਲਾਂ ਵਿੱਚ ਆਪਣੇ ਪਹੁੰਚੇ ਪਿਆ ਫੇਰਦਾ ਸੀ। ਉਹ ਇੱਕ ਗੁਫਾ ਵਿੱਚ ਡੱਕੀ ਹੋਈ ਸੀ। ਉਹ ਸੁੰਗੜਦੀ ਜਾਂਦੀ ਸੀ, ਰਿੱਛ ਫੈਲਦਾ ਜਾਂਦਾ ਸੀ। ਰਿੱਛ ਨੇ ਆਪਣੀਆਂ ਜੱਤ ਵਾਲੀਆਂ ਬਾਹਾਂ ਵਿੱਚ ਉਸ ਨੂੰ ਵਲੇਟ ਲਿਆ। ਉਸਨੇ ਅੱਖਾਂ ਪਾੜ ਕੇ ਵੇਖਿਆ, ਕੋਈ ਉਹਦੇ ਪੈਰਾਂ ਦੀਆਂ ਤਲੀਆਂ ਪਿਆ ਚਸਦਾ ਸੀ। ਫਿਰ ਕਿਸੇ ਨੇ ਉਹਦੇ ਮੋਢੇ ਨੱਪੇ, ਫਿਰ ਕਿਸੇ ਨੇ ਪਾਣੀ ਦੀਆਂ ਚੂੜੀਆਂ ਉਹਦੇ ਮੂੰਹ ਵਿੱਚ ਪਾਈਆਂ। ਰਿੱਛ ਦੀ ਗੁਫਾ ਕਿ ਰਸ਼ੀਦੇ ਦਾ ਘਰ? ਭੂਰੋ ਦੇ ਸਿਰ ਨੂੰ ਚੱਕਰ ਪਏ ਆਉਂਦੇ ਸਨ। ਫਿਰ ਖੌਰੇ ਉਹ ਸੌਂ ਗਈ। ਉਸ ਨੂੰ ਆਪਣੀ ਮਾਂ, ਆਪਣਾ ਪਿੰਡ ਸਭ ਕੁਝ ਯਾਦ ਸੀ। ਉਂਝ ਉਸ ਨੂੰ ਜਾਪਦਾ ਸੀ ਕਿ ਇਸ ਗੁਫਾ ਵਿੱਚ ਪਿਆਂ ਉਹਨੂੰ ਵਰ੍ਹੇ ਹੋ ਗਏ ਨੇ। ਰਸ਼ੀਦੇ ਦੀ ਸ਼ਕਲ ਵੇਖਣ ਦੀ ਉਹਨੂੰ ਆਦਤ ਹੋ ਗਈ ਸੀ। ਨਾ ਰਸ਼ੀਦੇ ਨੇ ਉਸ ਨੂੰ ਕਦੇ ਕੁਝ ਕਿਹਾ, ਨਾ ਉਸਨੇ ਕਦੇ ਰਸ਼ੀਦੇ ਨੂੰ ਬੁਲਾਇਆ। ਸੁੱਤੀ ਪਈ ਦੇ ਮੂੰਹ ਵਿੱਚ ਰਸ਼ੀਦਾ ਤੱਤੇ ਕੀਤੇ ਹੋਏ ਗੁੜ ਦੇ ਘਿਓ ਦੇ ਚਮਚੇ ਪਾਉਂਦਾ ਸੀ। ਕਦੇ ਕੁਝ ਉਸ ਦੇ ਅੰਦਰ ਲੰਘ ਜਾਂਦਾ ਸੀ, ਕਦੇ ਉਹ ਥੁੱਕ ਛੱਡਦੀ ਸੀ। ਫਿਰ ਉਸਨੇ ਹੌਸਲਾ ਕਰਕੇ ਕੰਧ ਨਾਲ ਪਿੱਠ ਜੋੜੀ ਤੇ ਮੰਜੀ ਉੱਤੇ ਬਹਿ ਪਈ। ਮੈਂ ਕਿੱਥੇ ਹਾਂ? ਉਸਨੇ ਪੁੱਛਿਆ। ਮੇਰੇ ਕੋਲ। ਰਸ਼ੀਦਾ ਮੰਜੀ ਦੇ ਸਾਹਮਣੇ ਲੱਕੜੀ ਦੇ ਇੱਕ ਸਟੂਲ ਉੱਤੇ ਬੈਠਾ ਹੋਇਆ ਸੀ। ਰਸ਼ੀਦੇ ਦਾ ਮੂੰਹ ਨੀਵਾਂ ਸੀ। ਅਜੇ ਰਸ਼ੀਦੇ ਦੀਆਂ ਅੱਖਾਂ ਪਾਟ ਕੇ ਭੂਰੋ ਦੇ ਮੂੰਹ ਉੱਤੇ ਨਹੀਂ ਸਨ ਪੈਂਦੀਆਂ ਪਈਆਂ। ਤੂੰ ਮੈਨੂੰ ਇੱਥੇ ਕਿਉਂ ਆਂਦਾ ਏ? ਭੂਰੋ ਨੇ ਪੁੱਛਣ ਦਾ ਜੇਰਾ ਪਿਆ। ਫੇਰ ਕਦੀ ਦੱਸਾਂਗਾ, ਰਸ਼ੀਦੇ ਨੇ ਇੰਨਾ ਕਿਹਾ ਤੇ ਉੱਠ ਕੇ ਬਾਹਰ ਤੁਰ ਪਿਆ। ਗੁੰਮਸੁੰਮ ਭੂਰੋ ਮੰਜੇ ਉੱਤੇ ਪਈ ਰਹੀ। ਹੁਣ ਕਮਰੇ ਦਾ ਬੂਹਾ ਖੁੱਲ੍ਹਾ ਸੀ। ਭੂਰੋ ਨੇ ਤੱਕਿਆ, ਬਾਹਰ ਇੱਕ ਛੋਟਾ ਜਿਹਾ ਦਲਾਨ ਸੀ। ਦਲਾਨ ਦੇ ਨਾਲ ਵਾਰ ਇੱਕ ਨਿੱਕੀ ਜਿਹੀ ਡਿਉੜੀ ਸੀ ਤੇ ਫਿਰ ਬਾਹਰਲਾ ਬੂਹਾ। ਉਹ ਕੰਬਦੀ ਉੱਠੀ।
ਉਸਨੇ 4 ਚੁਫੇਰੇ ਕੰਧਾਂ ਵੱਲ ਵੇਖਿਆ। ਉਸਨੂੰ ਡਰ ਸੀ ਹੁਣੇ ਕੋਈ ਕੰਧਾਂ ਦੇ ਅੰਦਰੋਂ ਵੀ ਬੰਦਾ ਨਿਕਲ ਆਵੇਗਾ, ਉਸਨੂੰ ਬਾਹੋਂ ਫੜ ਕੇ ਮੰਜੀ ਉੱਤੇ ਸੁੱਟ ਦੇਵੇਗਾ। ਪਰ ਕੰਧਾਂ ਵਿੱਚੋਂ ਕੋਈ ਨਾ ਨਿਕਲਿਆ। ਭੂਰੋ ਬਾਹਰਲੇ ਦਲਾਨ ਵਿੱਚ ਆ ਗਈ। ਦਲਾਨ ਵਿੱਚ ਇੱਕ ਗੁੱਠੇ ਚੁੱਲ੍ਹੇ ਵਿੱਚ ਬੁਝੀ ਹੋਈ ਅੱਗ ਸੀ। ਕੋਲ ਇੱਕ ਹਾਂਡੀ ਤੇ ਤਵਾ ਪਰਾਤ ਖਿਲਰਿਆ ਹੋਇਆ ਸੀ। ਪਾਣੀ ਦੀ ਇੱਕ ਘੜੀ ਭਰੀ ਹੋਈ ਗੁੱਠ ਵਿੱਚ ਪਈ ਹੋਈ ਸੀ, ਪਰ ਕੋਈ ਬੰਦਾ ਕਿਤੇ ਨਜ਼ਰ ਨਹੀਂ ਸੀ ਆਉਂਦਾ। ਉਹ ਕੰਬਦੇ ਪੈਰਾਂ ਨਾਲ ਡਿਉੜੀ ਵਿੱਚ ਆਈ, ਬਾਹਰਲੇ ਬੂਹੇ ਕੋਲ ਆਈ, ਫਿਰ ਪਿਛਾਂਹ ਪਰਤ ਕੇ ਕੋਠੜੀ ਵੱਲ ਤੱਕਿਆ ਸੂ, ਫਿਰ ਬੂਹੇ ਦੇ ਕੋਲ ਵਾਰ ਹੋ ਗਈ। ਪਰ ਮਕਾਨ ਦਾ ਦਰਵਾਜ਼ਾ ਭੂਰੋ ਦੀ ਕਿਸਮਤ ਵਾਂਗ ਬੰਦ ਪਿਆ ਹੋਇਆ ਸੀ। ਭੂਰੋ ਨੇ ਬੰਦ ਬੂਹੇ ਨਾਲ ਸਿਰ ਜੋੜਿਆ, ਪਰ ਬੂਹੇ ਨੂੰ ਨਾ ਭੂਰੋ ਦੇ ਢੱਠੇ ਹੋਏ ਸਿਰ ਉੱਤੇ ਤਰਸ ਆਇਆ, ਨਾ ਮੂਧੜੇ ਪਏ ਹੋਏ ਮੂੰਹ ਉੱਤੇ, ਨਾ ਭਿੱਜੀਆਂ ਹੋਈਆਂ ਅੱਖਾਂ ਉੱਤੇ। ਪੱਲੇ ਨਾਲ ਮੂੰਹ ਪੂੰਝ ਕੇ ਉਹ ਬੂਹੇ ਨਾਲੋਂ ਪਰਤ ਆਈ। ਘੜੀ ਵਿੱਚੋਂ ਪਾਣੀ ਦੀ ਇੱਕ ਬੁੱਕ ਭਰ ਕੇ ਭੂਰੋ ਨੇ ਅੱਖਾਂ ਉੱਤੇ ਪਾਈ। ਫਿਰ ਉਸਨੂੰ ਖਿਆਲ ਆਇਆ ਕਿ ਉਹ ਬੂਹੇ ਨੂੰ ਭੰਨ ਵੇਖੇ, ਖੌਰੇ ਕੋਈ ਆਂਢੀ ਗੁਆਂਢੀ ਜਾਂ ਰਾਹ ਗੁਜ਼ਰੂ ਉਹਦੀ ਆਵਾਜ਼ ਸੁਣੇ। ਉਸਨੇ ਦਲਾਨ ਦੀਆਂ ਕੱਚੀਆਂ ਤੇ ਉੱਚੀਆਂ ਕੰਧਾਂ ਵੱਲ ਵੇਖਿਆ, ਫਿਰ ਇੱਕ ਵਾਰੀ ਸਾਰੇ ਜੀਅ ਨੂੰ ਇਕੱਠਿਆਂ ਕਰਕੇ ਬੂਹੇ ਨੂੰ ਭੰਨਿਆ। ਉਸਨੇ ਬੂਹੇ ਦੀਆਂ ਚੀਥਾਂ ਵਿੱਚੋਂ ਤੱਕਿਆ। ਬਾਹਰ ਖੁੱਲ੍ਹਾ ਮੈਦਾਨ ਹੀ ਮੈਦਾਨ ਸੀ, ਕੋਈ ਕੋਠਾ ਕੁੱਲਾ ਨਜ਼ਰ ਨਹੀਂ ਸੀ ਆਉਂਦਾ। ਉਸਦਾ ਮੱਥਾ ਸੋਚ ਰਹਿ ਗਿਆ ਉਹ ਖੌਰੇ ਕਿਹੜੇ ਜੰਗਲ ਵਿੱਚ ਸੀ। ਭੂਰੋ ਬੂਹੇ ਕੋਲ ਹੀ ਖੜੋਤੀ ਹੋਈ ਸੀ। ਬਾਹਰੋਂ ਦੀ ਬੂਹਾ ਖੁੱਲ੍ਹਿਆ। ਰਸ਼ੀਦੇ ਨੇ ਅੰਦਰ ਲੰਘ ਕੇ ਅੰਦਰੋਂ ਦੀ ਬੂਹਾ ਬੰਦ ਕਰ ਲਿਆ, ਵਿੱਚ ਜੰਤਰਾ ਮਾਰ ਦਿੱਤਾ। ਉਹ ਉੱਥੇ ਹੀ ਬਹਿ ਗਈ। ਭੂਰੋ ਐਵੇਂ ਕਾਹਨੂੰ ਬਾਂਹ ਨੂੰ ਟੱਕਰਾਂ ਮਾਰਦੀ ਹੈ, ਚੱਲ ਅੰਦਰ ਕੋਈ ਬੁਰਕੀ ਮੂੰਹ ਵਿੱਚ ਪਾ। ਤੂੰ 2 ਦਿਨਾਂ ਤੋਂ ਖਾਧਾ ਕੁਝ ਨਹੀਂ, ਰਸ਼ੀਦੇ ਨੇ ਖਲਿਆਂ ਆਖਿਆ। ਉਂਝ ਨਾ ਭੂਰੋ ਦਾ ਹੱਥ ਫੜ ਕੇ ਉਠਾਇਆ, ਨਾ ਉਹਦੇ ਵੱਲ ਪਾਟ ਪੈਂਦੀਆਂ ਅੱਖਾਂ ਨਾਲ ਤੱਕਿਆ। ਮੇਰੇ ਉੱਤੇ ਤਰਸ ਕਰ ਰਸ਼ੀਦਿਆ, ਮੈਨੂੰ ਘਰ ਛੱਡ ਆ। ਭੂਰੋ ਉਹਦੇ ਪੈਰਾਂ ਉੱਤੇ ਟਹਿ ਪਈ। ਐਤਕੀ ਰਸ਼ੀਦੇ ਨੇ ਭੂਰੋ ਨੂੰ ਆਪਣੀਆਂ ਲੱਠ ਵਰਗੀਆਂ ਜਵਾਨ ਬਾਹਾਂ ਵਿੱਚ ਘੁੱਟ ਲਿਆ। ਮੇਰੇ ਦਿਲ ਦੀ ਅੱਗ ਨੂੰ ਕੌਣ ਬੁਝਾਏਗਾ? ਰਸ਼ੀਦੇ ਨੇ ਹੱਥ ਪੈਰ ਮਾਰਦੀ ਭੂਰੋ ਨੂੰ ਆਪਣੀਆਂ ਬਾਹਾਂ ਵਿੱਚ ਨੱਪੀ ਰੱਖਿਆ। ਉਹ ਵੀ ਦੇਹੋਂ ਲੰਘ ਗਿਆ, ਉਹ ਵੀ ਰਾਤ ਲੰਘ ਗਈ। ਫੇਰ ਰਸ਼ੀਦੇ ਨੇ ਉਸਨੂੰ ਕੁਝ ਨਾ ਆਖਿਆ। ਬੂਹਾ ਉਂਝ ਦਾ ਉਂਝ ਬੰਦ ਸੀ। ਰਸ਼ੀਦਾ ਉਂਝ ਦਾ ਉਂਝ ਉਹਦੇ ਪਹਿਰੇ ਉੱਤੇ ਸੀ। ਰਸ਼ੀਦਾ ਉਸ ਘਰ ਵਿੱਚੋਂ ਬਾਹਰ ਵੀ ਜਾਂਦਾ, ਘੰਟਾ 2 ਘੰਟੇ ਬਾਹਰ ਵੀ ਲਾ ਆਉਂਦਾ। ਭੂਰੋ ਕੈਦ ਰਹਿੰਦੀ। ਫਿਰ ਰਾਤ ਪ੍ਰਭਾਤ ਦੇ ਡੂੰਘੇ ਹਨੇਰਿਆਂ ਵਿੱਚ ਰਸ਼ੀਦਾ ਭੂਰੋ ਦਾ ਹੱਥ ਫੜ ਕੇ ਉਹਨੂੰ ਘਰੋਂ ਬਾਹਰ ਲਿਜਾਣ ਲੱਗ ਪਿਆ। ਭੂਰੋ ਨੇ ਤੱਕਿਆ। ਉਸ ਤੋਂ ਬਗੈਰ ਲਾਂਭ ਦੇ ਇਸ ਮੈਦਾਨ ਵਿੱਚ ਕੋਈ ਘਰ ਨਹੀਂ ਸੀ। ਰਸ਼ੀਦੇ ਦੇ ਇਸ ਮਕਾਨ ਦੁਆਲੇ ਬੜਾ ਵੱਡਾ ਫੈਲਿਆ ਹੋਇਆ ਇੱਕ ਬਾਗ ਸੀ। ਇਹ ਘਰ ਖੌਰੇ ਬਾਗ ਦੇ ਮਾਲੀਆਂ ਦਾ ਘਰ ਸੀ। ਬਾਗ ਵਿੱਚ ਮਾਲੀ ਹੋਣਗੇ, ਪਰ ਭੂਰੋ ਨੇ ਕਦੇ ਸੁਣੇ ਜਾਂ ਤੱਕੇ ਨਹੀਂ ਸੀ। ਨਾ ਭੂਰੋ ਦੀਆਂ ਦਿਹਾੜਾਂ ਲੰਘਦੀਆਂ, ਨਾ ਭੂਰੋ ਦੀਆਂ ਰਾਤਾਂ ਮੁੱਕਦੀਆਂ। ਭੂਰੋ ਨੂੰ ਸਿਰਫ ਇੱਕੋ ਹੀ ਸ਼ੁਕਰ ਸੀ ਭਈ ਰਸ਼ੀਦੇ ਨੇ ਉਸਨੂੰ ਕਦੇ ਕੋਈ ਮਾੜੀ ਚੰਗੀ ਨਹੀਂ ਸੀ ਆਖੀ। ਉਸਦੀ ਇੱਜ਼ਤ ਅਜੇ ਤੱਕ ਅਮਨ ਅਮਾਨ ਸੀ, ਭਾਵੇਂ ਉਹਦੇ ਉੱਤੇ ਨਾ ਤਾਂ ਉਸਦੀਆਂ ਮਿੰਨਤਾਂ ਦਾ ਅਸਰ ਹੁੰਦਾ ਸੀ, ਨਾ ਉਸਦੀਆਂ ਗਾਲਾਂ ਦਾ। ਭੂਰੋ ਦੀ ਆਪਣੀ ਸੋਚ ਮੁਤਾਬਕ ਉਸਨੂੰ ਕੈਦ ਹੋਇਆਂ ਪੂਰੇ 15 ਦਿਨ ਹੋ ਗਏ ਸਨ। ਇੱਕ ਦਿਹਾੜੇ ਰਸ਼ੀਦੇ ਨੇ ਰੇਸ਼ਮ ਦਾ ਇੱਕ ਲਾਲ ਸੂਟ ਭੂਰੋ ਦੇ ਅੱਗੇ ਲਿਆ ਧਰਿਆ। ਇਸ ਤੋਂ ਪਹਿਲਾਂ ਵੀ ਰਸ਼ੀਦੇ ਨੇ ਉਸਦੇ ਵਟਾਣ ਲਈ 2 ਜੋੜੇ ਸੂਤੀ ਕੱਪੜਿਆਂ ਦੇ ਆਂਦੇ ਸਨ, ਪਰ ਐਤਕੀ ਰਸ਼ੀਦੇ ਦੇ ਲਾਲ ਰੇਸ਼ਮ ਦਾ ਸੂਟ ਉਸਦੇ ਅੱਗੇ ਧਰਦਿਆਂ ਹੋਇਆ ਕਿਹਾ, ਫਜਰੇ ਨਹਾ ਧੋ ਕੇ ਤਿਆਰ ਹੋ ਜਾਵੀਂ, ਮੌਲਵੀ ਆ ਕੇ ਸਾਡਾ ਨਿਕਾਹ ਪੜ੍ਹਾ ਦੇਵੇਗਾ। ਭੂਰੋ ਦਾ ਦਿਲ ਤੱਕ ਕਰਕੇ ਰਹਿ ਗਿਆ। ਜਾ ਜਾਂਦੀ ਏ, ਜੋ ਹੁਣ ਤੱਕ ਨਹੀਂ ਹੋਈ ਉਹ ਹੋ ਕੇ ਰਹੇਗੀ। ਉਸ ਦਿਹਾੜੇ ਉਹ ਫੇਰ ਰਸ਼ੀਦੇ ਦੇ ਪੈਰਾਂ ਉੱਤੇ ਟਹਿ ਪਈ। ਭੂਰੋ, ਹੋਣਾ ਹਵਾਣਾ ਕੱਖ ਨਹੀਂ, ਐਵੇਂ ਨਾ ਮੇਰੇ ਸਿਰ 'ਤੇ ਗੁਨਾਹਾਂ ਦਾ ਭਾਰ ਚੜਾ। ਕਸਮੇ ਅੱਲਾ ਪਾਕ ਦੀ, ਮੇਰੇ ਕੋਲੋਂ ਤੇਰਾ ਰੋਣਾ ਨਹੀਂ ਵੇਖਿਆ ਜਾਂਦਾ, ਰਸ਼ੀਦੇ ਨੇ ਮੂੰਹ ਪਰਾਂ ਕਰਕੇ ਆਖਿਆ। ਭੂਰੋ ਨੂੰ ਸਮਝ ਨਾ ਪਈ ਕਿ ਜੇ ਰਸ਼ੀਦਾ ਏਡਾ ਹੀ ਮਿਹਰਬਾਨ ਸੀ ਤਾਂ ਉਸਨੇ ਉਹਦੇ ਸਿਰ ਉੱਤੇ ਏਡਾ ਕਹਿਰ ਕਿਉਂ ਢਾਇਆ। ਤੈਨੂੰ ਆਪਣੇ ਅੱਲਾ ਦੀ ਕਸਮ ਏ ਰਸ਼ੀਦਿਆ, ਮੈਨੂੰ ਸੱਚ ਦੱਸ, ਤੂੰ ਮੇਰੇ ਨਾਲ ਏਡੀ ਕਿਉਂ ਕੀਤੀ ਏ? ਭੂਰੋ, ਤੇਰਾ ਮੇਰਾ ਸੰਬੰਧ ਕੋਈ ਪਿਛਲੇ ਹੀ ਲੈਣੇ ਦੇਣੇ ਤੋਂ ਹੈ। ਹੁਣ ਤੂੰ ਇਹਨਾਂ ਗੱਲਾਂ ਵਿੱਚੋਂ ਕੀ ਲੈਣਾ ਹੈ? ਜੋ ਹੋ ਗਈ ਸੋ ਹੋ ਗਈ, ਮੈਂ ਤੈਨੂੰ ਸਾਰੀ ਉਮਰ ਅਜਾ ਨਾਲ ਲੱਗਣ ਦਿਆਂਗਾ। ਭੂਰੋ ਹੈਰਾਨ ਸੀ, ਪਰੇਸ਼ਾਨ ਸੀ। ਇਹ ਕਿਹਾ ਬੰਦਾ ਏ? ਭੂਰੋ, ਸਾਡੇ ਸ਼ੇਖਾਂ ਦੇ ਘਰਾਣੇ ਵਿੱਚ ਤੇ ਤੁਹਾਡੇ ਸ਼ਾਹਾਂ ਦੇ ਘਰਾਣੇ ਵਿੱਚ ਸਾਡੇ ਦਾਦਿਆਂ ਦੇ ਵੇਲੇ ਤੋਂ ਇੱਕ ਵੈਰ ਚੱਲਾ ਆਉਂਦਾ ਏ। ਤੇਰੇ ਦਾਦੇ ਨੇ 5 ਸਹਿਆਂ ਤੋਂ ਗਿਰਵੀ ਰੱਖੇ ਹੋਏ ਸਾਡੇ ਕੋਠੇ ਉੱਤੇ ਵਿਆਜ ਦਰ ਵਿਆਜ ਲਾਏ ਸਨ ਤੇ ਫਿਰ ਕੁਰਕੀ ਕਰਾ ਕੇ ਸ਼ੇਖਾਂ ਦੇ ਘਰਾਣੇ ਨੂੰ ਘਰੋਂ ਬੇਘਰ ਕੀਤਾ ਸੀ। ਨਿਰਾ ਇੰਨਾ ਹੀ ਨਹੀਂ, ਉਹਦੇ ਮੁਨਸ਼ੀਆਂ ਕਰਿੰਦਿਆਂ ਨੇ ਸਾਡੇ ਘਰਾਂ ਦੀਆਂ ਤੀਵੀਆਂ ਨੂੰ ਕੋਈ ਬੈਲ ਕਬੈਲ ਬੋਲੇ ਤੇ ਮੇਰੇ ਦਾਦੇ ਦੀ ਵੱਡੀ ਧੀ ਨੂੰ ਜੋਰੀ ਤੇਰੇ ਦਾਦੇ ਦੇ ਵੱਡੇ ਪੁੱਤਰ ਨੇ 3 ਰਾਤਾਂ ਆਪਣੇ ਘਰ ਰੱਖਿਆ। ਤੇਰੇ ਦਾਦੇ ਦੇ ਵਹਿੰਦਿਆਂ ਐਡਾ ਜ਼ੁਲਮ ਹੋਇਆ, ਪਰ ਸ਼ੇਖਾਂ ਦਾ ਘਰਾਣਾ ਉਦੋਂ ਕਮਾਦ ਵਾਂਗ ਨਪੀੜਿਆ ਹੋਇਆ ਸੀ। ਸਾਡੇ ਲਹੂ ਦੇ ਅਥਰੂ ਪੀ ਕੇ ਰਹਿ ਗਏ, ਪਰ ਮੇਰੇ ਦਾਦੇ ਨੇ ਮੇਰਿਆਂ ਚਾਚਿਆਂ ਤਾਇਆਂ ਤੇ ਮੇਰੇ ਪਿਓ ਨੂੰ ਕੁਰਾਨ ਚੁਕਾ ਕੇ ਕਸਮਾਂ ਪਵਾਈਆਂ ਸਨ ਕਿ ਇਸ ਦਾ ਬਦਲਾ ਲੈ ਕੇ ਉਹ ਰਹਿਣਗੇ। ਉਸ ਤੋਂ ਅਗਲੀ ਪੀੜ੍ਹੀ ਵੇਲੇ ਗੱਲ ਸੁੱਤੀ ਸੌਂ ਗਈ। ਹੁਣ ਜਦੋਂ ਤੇਰਾ ਕਾਜ ਇਸੇ ਹੀ ਪਿੰਡ ਵਿੱਚ ਰਚੀਣ ਲੱਗਾ, ਮੇਰੇ ਚਾਚਿਆਂ ਤਾਇਆਂ ਦੇ ਲਹੂ ਵਿੱਚ ਪੁਰਾਣਾ ਬਦਲਾ ਖੌਲ ਪਿਆ।
ਉਹਨਾਂ ਨੇ ਮੈਨੂੰ ਕਸਮਾਂ ਪਵਾਈਆਂ, ਮੇਰੇ ਲਹੂ ਨੂੰ ਵੰਗਾਰਿਆ ਤੇ ਮੈਥੋਂ ਕੌਲ ਕਰਾਇਆ ਕਿ ਸ਼ਾਹਾਂ ਦੀ ਧੀ ਨੂੰ ਵਿਆਹ ਤੋਂ ਉਰੇ ਕਿਸੇ ਵੀ ਦਿਨ ਤੂੰ ਚੱਕ ਖੜੇਂਗਾ। ਰਸ਼ੀਦਾ ਚੁੱਪ ਕਰ ਰਿਹਾ, ਪੂਰੇ ਸਬਰ ਨਾਲ ਆਪਣੀ ਹੋਣੀ ਦੀ ਕਹਾਣੀ ਸੁਣਦੀ ਰਹੀ। ਭੂਰੋ, ਪਹਿਲੇ ਹੀ ਦਿਨ ਮੈਂ ਜਦੋਂ ਤੈਨੂੰ ਤੱਕਿਆ, ਰੱਬ ਗਵਾਹ ਏ, ਮੈਨੂੰ ਤੇਰੇ ਨਾਲ ਇਸ਼ਕ ਹੋ ਗਿਆ। ਇੱਕ ਮੇਰੀ ਮੁਹੱਬਤ ਦਾ ਜ਼ੋਰ, ਦੂਸਰਾ ਮੇਰੀ ਪਿੱਠ ਉੱਤੇ ਸਾਰਾ ਸ਼ੇਖ ਘਰਾਣਾ ਮੈਂ ਤੈਨੂੰ ਲੈ ਆਇਆ ਹਾਂ। ਪਰ ਮੇਰੇ ਕੋਲੋਂ ਕਸਮ ਕਰਾ ਲੈ, ਮੇਰੇ ਕੋਲੋਂ ਤੇਰਾ ਦੁੱਖ ਨਹੀਂ ਵੇਖਿਆ ਜਾਂਦਾ। ਰਸ਼ੀਦੇ ਨੇ ਫੇਰ ਆਖਿਆ। ਭੂਰੋ ਨੇ ਦੋਹਾਂ ਹੱਥਾਂ ਵਿੱਚ ਆਪਣੇ ਮੱਥੇ ਨੂੰ ਘੁੱਟਿਆ। ਤੇਰੀ ਭੂਆ ਨੂੰ ਮੇਰੇ ਤਾਏ ਨੇ ਚੁੱਕ ਖੜਿਆ, ਪਰ ਰਸ਼ੀਦਿਆ, ਇਹਦੇ ਵਿੱਚ ਮੇਰਾ ਕੀ ਦੋਸ਼? ਹਾਏ, ਮੈਂ ਕਿਤੇ ਜੋਗੀ ਨਾ ਰਹੀ। ਭੂਰੋ ਦਾ ਸਾਰਾ ਮੂੰਹ ਅੱਥਰੂਆਂ ਨਾਲ ਭਿੱਜ ਗਿਆ। ਇਹੋ ਹੀ ਤੇ ਮੈਂ ਆਂਦਾ ਸਾਂ, ਪਰ ਮੇਰੇ ਚਾਚੇ ਮੈਨੂੰ ਫਿਟਕਾਰਾਂ ਪਾਉਂਦੇ ਸਨ ਤੇ ਰਸ਼ੀਦਿਆ, ਤੂੰ ਉਹਨਾਂ ਦੇ ਚੁੱਕੇ ਚੁਕਾਏ ਮੈਨੂੰ ਮਾਰ ਛੱਡਿਆ। ਭੂਰੋ ਰੋਂਦੀ